मित्र सेन मीर जी के जो उपन्यास हिंदी में प्रकाशित हुए हैं राम राजे टाइटल के शीर्षक में, उसकी जो सबसे बड़ी उपलब्धि है जो मैं समझता हूँ कि हिंदी में आज तक इतना बड़ा जो एक उपन्यास का जो फलक है वो आज तक प्रस्तुत नहीं आया है। और मैं समझता हूँ कि पंजाबी के माध्यम से हिंदी में इनके जो उपन्यास प्रकाशित हुए हैं जिसमें तफ्तीश है, कटघरा है, सुधारघर है, इसको राम राज्य टाइटल के रूप में जो है हरियाणा पुलिस अकादमी ने उसको प्रकाशित किया है, ये पूरे भारत में इसकी एक अलग पहचान जो है वो स्थापित हुई है। और अपने उपन्यासों के माध्यम से इन्होंने भारत की कानून व्यवस्था, हिंदुस्तान की जो लोकतांत्रिक संस्थाएं हैं उनका जो गैर लोकतांत्रिक चरित्र है, और हिंदुस्तान में जो पनपने वाली जो नौकरशाही है, और हमारी जो पतनशील विघटित जो लोकतंत्र के नाम पर चलने वाली जो संस्थाएं हैं उनको जिस प्रकार इन्होंने अपने उपन्यासों के माध्यम से प्रश्नांकित किया है, उनके अंतर्विरोधों को जिस तरह से इन्होंने निर्ममता पूर्वक उनकी चीरफाड़ की है, उसको लेकर जो एक बड़ी बात बनती है वो ये है कि हिंदी के जो बड़े आलोचक हैं जिसमें डॉक्टर नामवर सिंह हैं, जिसमें डॉक्टर मैनेजर पांडे हैं, जिसमें डॉक्टर रमेश कुंतल मेघ हैं, सुरेश पंडित हैं, और हरीश पुरी जी जैसे समाजशास्त्री हैं, और विनोद शाही जैसे आलोचक स्वयं मैंने, राकेश और मेरे दूसरे अन्य साथी राजेंद्र टोकी और हेतु भारद्वाज जैसे आलोचकों ने इनके उपन्यासों का बड़े बड़ी गंभीरता से इनका जो है एक नोटिस लिया है। ये एक बहुत ही शुभ संकेत है। पहली बार मित्र सैन मीत जी के उपन्यास जब हिंदी में आए तो इनको साहित्य अकादमी पुरस्कार भी मिला, तो हिंदी के आलोचकों को इस बात के लिए विवश होना पड़ा कि ऐसा क्या नया लेखन है। तो पहली बार मैं समझता हूं कि हिंदुस्तान की जो लोकतांत्रिक संस्थाएं हैं और उन लोकतांत्रिक संस्थाओं का जो एक गैर लोकतांत्रिक चरित्र है, उनका जो एक विघटनकारी जो रूप है, उनको इन्होंने अपने प्रयासों के माध्यम से उठाया है। पुलिस व्यवस्था, कानून व्यवस्था, न्याय व्यवस्था, दंड व्यवस्था और वो सारी की सारी चीजों को लेकर हिंद जो भारतीय राष्ट्र राज्य है, इंडियन स्टेट है, पंजाब है, इसमें कानून और पुलिस, क्योंकि ये स्वयं बहुत बड़े कानूनविद हैं, बहुत बड़े कानून के विशेषज्ञ हैं, तो कानून के विशेषज्ञ होने के नाते इन्होंने अपने उपन्यासों के माध्यम से जिन सवालों को उठाया उन चीजों को देखते हुए इनके उपन्यासों ने पूरे के पूरे हिंदी के बड़े आलोचकों और समीक्षकों को आप का ध्यान अपनी ओर जो है आकर्षित किया। मैं पूरी तरह से आश्वस्त हूँ, संतुष्ट हूँ कि एक बड़े उदयमान एक लेखक हैं, और जिस तरह से इनके उपन्यासों के अंदर जो जो जिस तरह से अभिव्यक्ति की आजादी को लेकर ये लोग लड़ रहे हैं, जिस तरह से इन्होंने हिंदुस्तान की राजनीति के उन विघटित रूपों को अपने उपन्यासों के माध्यम से उभारा है, ये भी अपने में बड़ा एक नैतिक साहस की बात है। तो मुझे लगता है कि आने वाले समय में हिंदी आलोचकों के लिए भी और हिंदी लेखकों के लिए भी इन्होंने एक नया रास्ता जो है वो खोल दिया है। और जहां तक इनके मैं समझता हूं कि राम राज्य के बाद, कौरव सभा के बाद इनका जो उपन्यास है, इनकी जो उपन्यास चिंतन की जो दिशा है उसमें ये और भी आगे जाएंगे, और निश्चित रूप से हिंदी उपन्यास और पंजाबी उपन्यास दोनों में नई दिशाएं जो है वो विकसित होंगी, उसके अंदर नए आयाम जो है वो स्थापित होंगे, ऐसा मेरा विश्वास है। मित्र से मीत मेरे फादर इन लॉ हैं,
मुझे 4 साल हुए हैं शादी किए घर में आए हुए, और मुझे नहीं लगता है कि वो एक फादर इन लॉ की तरह बिहेव करते हैं। वो हमेशा मुझे अपने घर की कभी कम महसूस होने नहीं देते। वो हमेशा मेरे फादर की तरह ही है उनकी नेचर। ही इज़ अ वेरी एक्सप्रेसिव पर्सन, जैसे ही इनकी अपनी फील्ड में है, बट उसके अपार्ट बी फ्रॉम अ ग्रेट नॉवलिस्ट, ही इज़ अ ग्रेट पर्सन एट होम। बट उनकी नेचर बहुत ही रिजर्व है, घर में रिजर्व रहते हैं, वो तो ज़्यादा बोलते नहीं हैं किसी से। हमसे अगर उन्होंने कोई बात करनी होती है तो बहुत लिमिटेड टू द पॉइंट बात करते हैं। इज़ अ वेरी एक्यूरेट पर्सन, इनके डिसीजंस इतने फर्म होते हैं कि कोई भी अगर घर में कुछ प्रॉब्लम है किसी की रिगार्डिंग, तो वो इतना परफेक्ट और फर्म डिसीजन देते हैं कि हमें उसका सेकेंड थाट देने का चांस नहीं मिलता है उसको। एंड मोर ओवर इज अ वेरी हेल्पफुल पर्सन, किसी को कोई लेबर क्लास हो या हमें किसी भी फील्ड में किसी भी तरह की हेल्प हो, इज ऑलवेज एट आर ओनली वन चॉप वॉइस, कि वो हमें हमेशा एज अ हेल्पिंग हैंड देते हैं। एंड अगर हम उनके नॉवल्स की बात करते हैं, तो मैंने ज़्यादा तो नहीं पढ़ा है उनका नॉवल, मगर जब थोड़ा सा भी पढ़ा है तो उसमें ऐसे थॉट्स निकलते हैं कि जैसे वो हमें इतनी फ्रस्ट्रेशन होती है उनको पढ़ के कि हम उसका कुछ कर नहीं सकते हैं। जो आजकल का गोइंग ऑन जो एक सिस्टम चल रहा है हमारे पॉलिटिक्स का, उन्होंने एक बहुत अच्छा व्यू उनके सब नॉवल्स में अपना लिखा है। और जो हमारा आज का यूथ है, हमारा यूथ सब चाहता वही है कि जो उन्होंने अपने नॉवल में लिखा है, बट हम कर कुछ नहीं सकते हैं। बट जैसे कि आजकल की उनके नॉवल्स हर यूनिवर्सिटी में, हर कॉलेजेस में, काफ़ी कॉलेजेस में लगे हुए हैं, तो मेरे ख्याल से काफ़ी एक वाइड रेंज ऑफ पब्लिक तक, यूथ तक उनके थॉट्स, उनकी परसेप्शंस पहुंच रही हैं, ताकि वो भी आने वाले टाइम में हमारे पॉलिटिकल सिस्टम जो है हमारा, उसको चेंज करने में भी बहुत हेल्प दें। मिची, ਤੁਸੀਂ ਫੌਜਦਾਰੀ ਨਿਆਂ ਪ੍ਰਬੰਧ ਨੂੰ ਕੇਂਦਰ ਵਿੱਚ ਰੱਖ ਕੇ 4 ਨਾਵਲ ਲਿਖੇ, ਕੁਝ ਪੁਸਤਕਾਂ ਕਾਨੂੰਨ ਸੰਬੰਧੀ ਵੀ ਲਿਖੀਆਂ। ਪਾਠਕਾਂ ਨੂੰ ਨਾਵਲ ਪੜ੍ਹ ਕੇ ਹੀ ਕਾਨੂੰਨ ਦੀਆਂ ਪੇਚੀਦਗੀਆਂ ਅਤੇ ਇਹਦੇ ਪ੍ਰਬੰਧ ਨਾਲ ਸੰਬੰਧਿਤ ਵਿਅਕਤੀਆਂ ਦੀਆਂ ਕਲਾਬਾਜ਼ੀਆਂ ਜਾਂ ਹੇਰਾ ਫੇਰੀਆਂ ਸਮਝ ਆ ਜਾਂਦੀਆਂ। ਫਿਰ ਇਹ ਕਾਨੂੰਨ ਦੀਆਂ ਕਿਤਾਬਾਂ ਲਿਖਣ ਦੀ ਕੀ ਜ਼ਰੂਰਤ ਪਈ, ਇਸ ਬਾਰੇ ਦੱਸੋ। ਇਹ ਹੈ ਜਿਹੜੇ ਨਾਵਲ ਹੈ, ਇਹਦੇ ਵਿੱਚ ਮੈਂ ਆਮ ਪਾਠਕਾਂ ਨੂੰ ਧਿਆਨ ਵਿੱਚ ਰੱਖ ਕੇ ਲਿਖੇ ਨੇ, ਔਰ ਇਹਦੇ ਵਿੱਚ ਪੁਲਿਸ ਦੀਆਂ ਜੋ ਖਾਮੀਆਂ ਨੇ, ਜੋ ਨਿਆਂਪਾਲਿਕਾ ਦੀਆਂ ਖਾਮੀਆਂ ਨੇ, ਜੇਲ੍ਹ ਪ੍ਰਬੰਧ ਦੀਆਂ ਖਾਮੀਆਂ ਨੇ, ਔਰ ਜਿਨ੍ਹਾਂ ਦੀ ਵਰਤੋਂ ਕਰਕੇ ਇਹ ਇਹਨਾਂ ਅਦਾਰਿਆਂ ਵਿੱਚ ਕੰਮ ਕਰਦੇ ਅਫਸਰ ਕਰਮਚਾਰੀ ਲੋਕਾਂ ਨੂੰ ਲੁੱਟਦੇ ਖਸੁੱਟਦੇ ਨੇ, ਉਹ ਪੇਸ਼ ਕੀਤਾ। ਇੱਕ ਬਿਲਕੁਲ ਵੱਖਰੇ ਐਂਗਲ ਤੋਂ ਲਿਖੇ ਹੋਏ ਨਾਵਲ ਨੇ। ਦੂਸਰੇ ਪਾਸੇ ਜਿਹੜੀਆਂ ਕਾਨੂੰਨ ਦੀਆਂ ਕਿਤਾਬਾਂ ਨੇ, ਉਹਨਾਂ ਨੂੰ ਆਪਾਂ 3 ਹਿੱਸਿਆਂ ਵਿੱਚ ਵੰਡ ਕੇ ਸਮਝਾਂਗੇ ਮੈਂ ਕਿਉਂ ਲਿਖੀਆਂ। ਪਹਿਲੀਆਂ ਕੁਝ ਕਿਤਾਬਾਂ ਨੇ ਜਿਹੜੀਆਂ ਪੰਜਾਬੀ 'ਚ ਨੇ, ਉਹ ਪੁਲਿਸ ਵਾਲਿਆਂ ਨੂੰ ਮੁਖਾਤਬ ਹੋ ਕੇ ਲਿਖੀਆਂ ਨੇ। ਸਾਡੇ ਪੰਜਾਬ ਦੇ ਵਿੱਚ ਘੱਟੋ ਘੱਟ ਪੁਲਿਸ ਦੀ ਜਿਹੜੀ ਟ੍ਰੇਨਿੰਗ ਹੈ ਕੇਸਾਂ ਦੀ ਤਫਤੀਸ਼ ਕਰਨ ਦੀ, ਉਹਦੀ ਜਾਣਕਾਰੀ ਵਿੱਚ ਕਾਨੂੰਨ ਦੀ ਜਿਹੜੀ ਜਾਣਕਾਰੀ ਆ ਉਹ ਬਹੁਤੀ ਤਰ੍ਹਾਂ ਚੰਗੀ ਤਰ੍ਹਾਂ ਨਹੀਂ ਹੈ ਉਹਨਾਂ ਨੂੰ, ਜਿਸ ਦਾ ਸਿੱਟਾ ਇਹ ਨਿਕਲਦਾ ਕਾਨੂੰਨ ਦੀ ਜਾਣਕਾਰੀ ਦੀ ਕਮੀ ਕਾਰਨ ਬਹੁਤੇ ਜਿਹੜੇ ਦੋਸ਼ੀ ਹੈ ਉਹ ਬਰੀ ਹੋ ਜਾਂਦੇ ਨੇ। ਮੈਂ ਕੁਝ ਕਿਤਾਬਾਂ ਪੁਲਿਸ ਵਾਲਿਆਂ ਨੂੰ ਕਾਨੂੰਨੀ ਨੁਕਤੇ ਸਮਝਾਉਣ ਲਈ ਲਿਖੀਆਂ, ਤਾਂ ਜੋ ਉਹ ਉਹਨਾਂ ਕਾਨੂੰਨੀ ਨੁਕਤਿਆਂ ਨੂੰ ਧਿਆਨ ਵਿੱਚ ਰੱਖ ਕੇ ਤਫਤੀਸ਼ ਕਰਨ
ਅਤੇ ਤਫਤੀਸ਼ਾਂ ਦੇ ਸਟੈਂਡਰਡ ਨੂੰ ਸੁਧਾਰਨ ਤਾਂ ਜੋ ਵੱਧੋ ਵੱਧ ਜਿਹੜੇ ਦੋਸ਼ੀ ਹੈ ਉਹ ਸਜ਼ਾ ਹੋਣ, ਇੱਕ ਇਸ ਕਰਕੇ ਲੜੀ ਕਿਤਾਬਾਂ ਦੀ ਲਿਖੀ। ਦੂਸਰੀ ਲੜੀ ਮੈਂ ਸਰਕਾਰੀ ਵਕੀਲਾਂ ਦੇ ਨੂੰ ਟ੍ਰੇਨਿੰਗ ਦੇਣ ਲਈ ਲਿਖੀ ਹੈ, ਕਿਉਂਕਿ ਸਰਕਾਰੀ ਵਕੀਲ ਵੀ ਕਈ ਵਾਰ ਉਨੀ ਚੰਗੀ ਤਰ੍ਹਾਂ ਅਧਿਐਨ ਨਹੀਂ ਕਰਦੇ ਕਾਨੂੰਨ ਦਾ ਔਰ ਫੈਸਲਿਆਂ ਦਾ ਜਿੰਨੀ ਲੋੜ ਹੁੰਦੀ ਹੈ। ਉਹਦੀ ਕਮੀ ਕਾਰਨ ਵੀ ਕਈ ਵਾਰ ਮੁਲਜ਼ਮ ਹੈ ਜਿਹੜੇ ਉਹ ਸਜ਼ਾ ਦੀ ਥਾਂ ਬਰੀ ਹੋ ਜਾਂਦੇ ਨੇ। ਸਰਕਾਰੀ ਵਕੀਲਾਂ ਨੂੰ ਟ੍ਰੇਨਿੰਗ ਦੇਣ ਲਈ, ਉਹਨਾਂ ਨੂੰ ਕਾਨੂੰਨੀ ਫੈਸਲਿਆਂ ਤੋਂ ਜਾਣੂ ਕਰਵਾਉਣ ਲਈ ਇੱਕ ਦੋ ਕਿਤਾਬਾਂ ਮੈਂ ਜਿਹੜੀਆਂ ਹੈਗੀਆਂ ਉਹ ਉਹਨਾਂ ਦੇ ਐਂਗਲ ਤੋਂ ਕਾਨੂੰਨ ਦੀਆਂ ਲਿਖੀਆਂ। ਔਰ ਤੀਸਰੀ ਲੜੀ ਵਿੱਚ ਮੈਂ ਆਮ ਜਨਤਾ ਨੂੰ ਕਾਨੂੰਨ ਦੀ ਜਾਣਕਾਰੀ ਦੇਣ ਲਈ ਪੰਜਾਬੀ ਦੇ ਵਿੱਚ ਛੋਟੇ ਛੋਟੇ ਦੋ ਪੈਂਫਲਿਟ ਲਿਖੇ ਨੇ। ਇੱਕ ਹੈਗਾ RTI ਬਾਰੇ, ਦੂਸਰਾ ਹੈਗਾ ਰਾਈਟ ਟੂ ਸਰਵਿਸ ਬਾਰੇ। ਇਹਨਾਂ ਦੋਨਾਂ ਕਾਨੂੰਨਾਂ ਦੀ ਜਾਣਕਾਰੀ ਨਾਲ ਜਿਹੜਾ ਆਮ ਪੇਂਡੂ ਲੋਕ ਵੀ ਨੇ ਉਹਨਾਂ ਨੂੰ ਸਮਝ ਕੇ ਉਹ ਆਪਣੇ ਜਿਹੜੇ ਅਧਿਕਾਰਾਂ ਦੀ ਰੱਖਿਆ ਕਰ ਸਕਦੇ ਨੇ, ਆਪਣੇ ਅਧਿਕਾਰ ਸਰਕਾਰ ਤੋਂ ਪ੍ਰਾਪਤ ਕਰ ਸਕਦੇ ਨੇ। ਉਹਨਾਂ ਦੀ ਰਹਿਨਮਾਈ ਲਈ ਮੈਂ ਦੋ ਕਿਤਾਬਾਂ ਇਹ ਲਿਖੀਆਂ ਨੇ। ਇਸ ਤਰ੍ਹਾਂ ਮੇਰੀ ਲੋੜ ਸੀ ਇਹ ਵੀ ਕਾਨੂੰਨ ਦੀਆਂ ਜਾਣਕਾਰੀ ਵੀ ਪੁਲਿਸ ਨੂੰ, ਸਰਕਾਰੀ ਵਕੀਲਾਂ ਨੂੰ ਔਰ ਸਧਾਰਨ ਜਨਤਾ ਨੂੰ ਸਿੱਧੇ ਤੌਰ 'ਤੇ ਦਿੱਤੀ ਜਾਵੇ, ਤਾਂ ਜੋ ਦੋਸ਼ੀ ਨੇ ਜਿਹੜੇ ਉਹ ਵੱਧੋ ਵੱਧ ਸਜ਼ਾ ਹੋਣ ਅਤੇ ਲੋਕਾਂ ਨੂੰ ਆਪਣੇ ਅਧਿਕਾਰਾਂ ਦੀ ਜਾਣਕਾਰੀ ਮਿਲ ਜਾਵੇ, ਤਾਂ ਜੋ ਕਾਨੂੰਨ ਦਾ ਫਾਇਦਾ ਉਠਾ ਕੇ ਲੁੱਟ ਖਸੁੱਟ ਤੋਂ ਬਚ ਸਕਣ। ਸਾਹਿਤ ਸਮਾਜ ਦਾ ਸ਼ੀਸ਼ਾ ਹੁੰਦਾ ਹੈ ਅਤੇ ਸਾਹਿਤ ਮਨੁੱਖ ਵਿੱਚ ਚੇਤਨਤਾ ਪੈਦਾ ਕਰਦਾ ਹੈ। ਸਾਹਿਤ ਦੇ ਇਸ ਮਨੋਰਥ ਦਾ ਸਾਕਾਰ ਰੂਪ ਮਿੱਤਰ ਸੈਨ ਮੀਰ ਦੀਆਂ ਸਾਹਿਤਕ ਕਿਰਤਾਂ ਵਿੱਚੋਂ ਬਖੂਬੀ ਵੇਖਿਆ ਜਾ ਸਕਦਾ ਹੈ। ਮੈਨੂੰ ਅਕਸਰ ਅਦਾਲਤਾਂ ਦੇ ਵਿੱਚ ਜਾਣਾ ਪੈਂਦਾ ਹੈ ਆਪਣੇ ਕੇਸਾਂ ਦੇ ਸੰਬੰਧ ਦੇ ਵਿੱਚ। ਸੰਨ 2003 'ਚ ਮੈਨੂੰ ਪਤਾ ਲੱਗਿਆ ਕਿ ਸ਼੍ਰੀ ਮਿੱਤਰ ਸੈਨ ਮੀਰ ਸਾਹਿਬ ਨੇ ਇੱਕ ਨਾਵਲ ਕੌਰ ਸਭਾ ਲਿਖਿਆ। ਉਹ ਮੈਂ ਨਾਵਲ ਲੈ ਕੇ ਜਦੋਂ ਪੜ੍ਹਨਾ ਸ਼ੁਰੂ ਕੀਤਾ ਤਾਂ ਜਿਹੜੀਆਂ ਗੱਲਾਂ ਮੈਨੂੰ ਕਾਨੂੰਨੀ ਦਾਅ ਪੇਚ ਨਹੀਂ ਪਤਾ ਸੀਗਾ ਉਹ ਮੈਨੂੰ ਪਤਾ ਲੱਗਣੇ ਸ਼ੁਰੂ ਹੋਏ ਕਿ ਅਦਾਲਤਾਂ ਦੇ ਵਿੱਚ ਵਕੀਲ, ਸਰਕਾਰੀ ਵਕੀਲ ਜਾਂ ਸਾਹਿਬਾਨ ਕਿੱਦਾਂ ਆਪਣੇ ਮਤਲਬ ਦੇ ਲਈ ਜਾਂ ਪ੍ਰਭਾਵ ਥੱਲੇ ਆ ਕੇ ਮੁਕੱਦਮੇ ਨੂੰ ਰੁੱਖ ਬਦਲ ਦਿੰਦੇ ਆ ਅਤੇ ਛੋਟੇ ਮੁਲਾਜ਼ਮ ਅਦਾਲਤਾਂ ਦੇ ਮੁਨਸ਼ੀ ਸਾਹਿਬਾਨ ਇਹ ਕਿਸ ਤਰ੍ਹਾਂ ਲੁੱਟ ਖਸੁੱਟ ਕਰਦੇ ਹਨ। ਇਹ ਨਾਵਲ ਪੜ੍ਹ ਕੇ ਮੈਂ ਉਸ ਲੁੱਟ ਖਸੁੱਟ ਤੋਂ ਬਚਿਆ ਅਤੇ ਕਾਨੂੰਨੀ ਦਾਅ ਪੇਚ ਮੈਨੂੰ ਪਤਾ ਲੱਗੇ ਜਿਸ ਦੇ ਪੜ੍ਹ ਕੇ ਮੈਂ ਆਪਣੇ ਮੁਕੱਦਮੇ ਦਾ ਰੁੱਖ ਬਦਲਿਆ ਅਤੇ ਮੈਨੂੰ ਉਸ ਦਾ ਬਹੁਤ ਹੀ ਫਾਇਦਾ ਹੋਇਆ। ਇਹ ਨਾਵਲ ਕੋਈ ਮਨੋਰੰਜਨ ਦੇ ਲਈ ਨਹੀਂ ਹੈ ਬਲਕਿ ਜਿਹੜੇ ਲੋਕ ਅਦਾਲਤਾਂ ਦੇ ਵਿੱਚ ਫਸੇ ਹੋਏ ਹਨ ਮੁਕੱਦਮੇ ਦੇ ਵਿੱਚ ਉਹਨਾਂ ਲਈ ਬਹੁਤ ਹੀ ਮਹੱਤਵਪੂਰਨ ਪੁਸਤਕ ਹੈ ਅਤੇ ਉਹਨਾਂ ਨੂੰ
ਇਹ ਪੁਸਤਕ ਜ਼ਰੂਰ ਪੜ੍ਹਨੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਕਾਨੂੰਨੀ ਦਾਅ ਪੇਚ ਬਾਰੇ ਪਤਾ ਚੱਲ ਸਕੇ। ਇੱਕ ਸਰਕਾਰੀ ਵਕੀਲ ਦਾ ਪੁਲਿਸ ਅਤੇ ਨਿਆਂਪਾਲਿਕਾ ਨਾਲ ਸਿੱਧਾ ਵਾਹ ਪੈਂਦਾ ਹੈ। ਇਸ ਵਾਹ ਦੀ ਬਦੌਲਤ ਹੀ ਮਿੱਤਰ ਸਿੰਘ ਨੀਤ ਨੇ ਅਪੁੱਤਕ ਦੋਹਾਂ ਦੀਆਂ ਊਣਤਾਈਆਂ ਨੂੰ ਨਾਵਲਾਂ ਵਿੱਚ ਬਖੂਬੀ ਉਜਾਗਰ ਕੀਤਾ ਹੈ ਅਤੇ ਇਹਨਾਂ ਨਾਵਲਾਂ ਦੇ ਨਾਇਕ ਅੱਜ ਵੀ ਸਮਾਜ ਵਿੱਚ ਯਥਾਰਥ ਦੀ ਧਰਾਤਲ 'ਤੇ ਵਿਚਰਦੇ ਵੇਖੇ ਜਾ ਸਕਦੇ ਹਨ। ਜੱਜਾਂ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਤੁਸੀਂ ਬਾਰ ਦੇ ਪ੍ਰਧਾਨ ਦੇ ਤੌਰ 'ਤੇ ਲਗਾਤਾਰ ਸੰਘਰਸ਼ ਕੀਤਾ। ਤੁਹਾਡੇ ਇਸ ਕੰਮ ਤੋਂ ਪ੍ਰਭਾਵਿਤ ਹੋ ਕੇ ਮਿੱਤਰ ਸਨਮੀਤ ਜੀ ਨੇ ਇੱਕ ਨਾਵਲ ਲਿਖਿਆ ਕੌਰਵ ਸਭਾ। ਇਹਦੇ ਨਾਲ ਇਹ ਵੀ ਕਿਹਾ ਜਾਂਦਾ ਕਿ ਉਹਨਾਂ ਨੇ ਆਪਣੀ ਕਲਮ ਦੁਬਾਰਾ ਚੱਕੀ, ਤੁਹਾਨੂੰ ਮਹਾਨਾਇਕ ਦੇ ਤੌਰ 'ਤੇ ਇਸ ਦੇ ਵਿੱਚ ਸਥਾਪਿਤ ਕਰਕੇ ਉਹਨਾਂ ਨੇ ਇਸ ਨੂੰ ਇਸ ਨਾਵਲ ਨੂੰ ਕਲਾਸਿਕ ਰੂਪ ਦਿੱਤਾ ਔਰ ਪੰਜਾਬੀ ਦਾ ਇਹ ਕਲਾਸਿਕ ਨਾਵਲ ਮੰਨਿਆ ਜਾ ਰਿਹਾ। ਤੁਹਾਨੂੰ ਮਹਾਨਾਇਕ ਦੇ ਤੌਰ 'ਤੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ? ਮੈਨੂੰ ਮਹਾਨਾਇਕ ਦਾ ਤਾਂ ਨਹੀਂ ਜ਼ਿਆਦਾ ਅਹਿਸਾਸ, ਮੈਨੂੰ ਅਹਿਸਾਸ ਇਸ ਗੱਲ ਦਾ ਹੈ ਕਿ ਹਿੰਦੁਸਤਾਨ ਦੇ ਢਹਿੰਦੇ ਹੋਏ ਢਾਂਚੇ ਦੇ ਵਿੱਚ ਜੇ ਸਭ ਤੋਂ ਵੱਧ ਜ਼ਿੰਮੇਦਾਰ ਹੈ ਉਹ ਹਿੰਦੁਸਤਾਨ ਦੀ ਨਿਆਂ ਪ੍ਰਣਾਲੀ ਹੈ ਜੀ। ਉਸ ਚੀਜ਼ ਨੂੰ ਉਜਾਗਰ ਕਰਨ ਲਈ ਮਿੱਤਰ ਸਿੰਘ ਮੀਤ ਨੇ ਜਿਸ ਢੰਗ ਦੇ ਨਾਲ ਆਮ ਲੋਕਾਂ ਦੇ ਵਿੱਚ ਪੱਖ ਪੇਸ਼ ਕੀਤਾ ਜੀ, ਮੈਂ ਸਮਝਦਾ ਆਉਣ ਵਾਲੇ ਬਹੁਤ ਲੰਬੇ ਸਮੇਂ ਤੱਕ ਲੋਕਾਂ ਤੱਕ ਇਹ ਪ੍ਰਭਾਵ ਦਿੰਦਾ ਰਹੂਗਾ, ਮੈਨੂੰ ਬਹੁਤ ਖੁਸ਼ੀ ਹੈ। ਇਹ ਨਾਵਲ ਜੀ 2003 ਵਿੱਚ ਛਪਿਆ, ਅਗਲੇ 10 ਸਾਲਾਂ ਵਿੱਚ ਤੁਸੀਂ ਸਿਆਸੀ ਉਤਰਾਅ ਚੜ੍ਹਾਅ ਦੇਖੇ ਆ, ਤੁਹਾਨੂੰ ਕੌੜੇ ਮਿੱਠੇ ਤਜਰਬੇ ਹੋਏ ਆ, ਉਹਨਾਂ ਉਤਰਾਵਾਂ ਚੜ੍ਹਾਵਾਂ ਨੇ ਮੀਤ ਸਾਹਿਬ ਨੂੰ ਇੱਕ ਵਾਰ ਫਿਰ ਨਵਾਂ ਨਾਵਲ ਜੋ ਸਿਰਜਣ ਦੀ ਹੈ ਉਹ ਪ੍ਰੇਰਿਆ ਹੈ। ਕੀ ਤੁਸੀਂ ਉਹਨਾਂ ਨਾਲ ਆਪਣੇ ਤਜਰਬੇ ਸਾਂਝੇ ਕਰੋਗੇ ਜਾਂ ਅਗਲੇ ਜਿਹੜਾ ਨਾਵਲ ਆ ਰਿਹਾ ਉਹਦੇ ਵਿੱਚ ਜੋ ਤੁਹਾਨੂੰ ਤਜਰਬੇ ਹੋਏ ਆ ਉਸ ਦੀ ਪਿੱਠ ਭੂਮੀ ਲਈ ਤੁਸੀਂ ਉਸ ਵਾਤਾਵਰਨ ਨੂੰ ਮਤਲਬ ਸਾਂਝਾ ਕਰੋਗੇ ਉਹਨਾਂ ਨਾਲ ਇਸ ਬਾਰੇ? ਜਿੰਨੀ ਦੇਰ ਮੈਂ ਕਚਹਿਰੀ 'ਚ ਸੀ ਮੇਰਾ ਇੱਕ ਬਹੁਤ ਛੋਟੇ ਦਾਇਰੇ ਦਾ ਤਜਰਬਾ ਸੀ, ਸਰਕਾਰ ਦੇ ਵਿੱਚ ਹਿੱਸਾ ਲੈ ਕੇ ਅਸੈਂਬਲੀ ਤੱਕ ਪਹੁੰਚ ਕੇ ਮੈਨੂੰ ਇੰਨੇ ਜ਼ਿਆਦਾ ਚਾਨਣ ਹੋਇਆ ਇਸ ਕਰਪਟ ਭ੍ਰਿਸ਼ਟਾਚਾਰ ਲੱਥ ਪੱਥ ਸਿਸਟਮ ਦਾ। ਮੈਂ ਸਮਝਦਾ ਸਾਰੇ ਤਜਰਬੇ ਮੈਂ ਜੇ ਸਾਂਝੇ ਨਹੀਂ ਕਰੂੰਗਾ ਮਿੱਤਰ ਸਿੰਘ ਗੋਇਲ ਨਾਲ ਤਾਂ ਜਿਹੜਾ ਉਹਨਾਂ ਨੇ ਆਰੰਭ ਕੀਤਾ ਸੀਗਾ ਕੌਰਵ ਸਭਾ 'ਚ ਉਹਦੀ ਪੂਰਤੀ ਨਹੀਂ ਹੋ ਸਕਦੀ। ਇਸ ਨੂੰ ਇੱਕ ਡਿਫਰੈਂਟ ਡਾਇਮੈਂਸ਼ਨ ਤੋਂ ਵੀ ਜ਼ਰੂਰ ਦੇਖਣਾ ਪੈਣਾ, ਆਪਸ 'ਚ ਤਾਲਮੇਲ ਕਿੰਨਾ, ਕੋਪਰੇਸ਼ਨ ਕਿੰਨੀ ਹੈ ਜੁਡੀਸ਼ਰੀ ਦੀ ਅਤੇ ਐਗਜ਼ੈਕਟਿਵ ਦੀ ਅਤੇ ਲੈਜਿਸਲੇਚਰ ਦੀ। ਇੱਥੋਂ ਤੱਕ ਕਿ ਮੈਨੂੰ ਗੁਰੇਜ਼ ਨਹੀਂ ਕਹਿਣ ਦੇ ਵਿੱਚ ਅੱਗੇ ਸੁਣਿਆ ਕਰਦੇ ਸੀ ਕਿ ਡਿਸਟ੍ਰਿਕਟ ਲੈਵਲ ਤੱਕ ਕਰਪਸ਼ਨ ਹੈਗੀ ਜੁਡੀਸ਼ਰੀ 'ਚ, ਹੁਣ ਦੁੱਖ ਹੁੰਦਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਲੋਕ ਉਂਗਲੀਆਂ ਚੱਕਦੇ ਹੈ, ਉੱਥੇ ਦਲਾਲ ਤੁਰੇ ਫਿਰਦੇ ਹੈ। ਪਰ ਸਰ ਤੁਸੀਂ ਵੀ ਤਜਰਬੇਕਾਰ ਹੋ ਔਰ ਬਹੁਤ ਸਾਰੇ ਉਤਰਾਅ ਚੜ੍ਹਾਅ ਦੇਖੇ ਹੈ ਔਰ ਮਿੱਤਰ ਸਿੰਘ ਮੀਤ ਜੀ ਵੀ ਇੱਕ ਤਜਰਬੇਕਾਰ ਵਕੀਲ ਵੀ ਨੇ ਅਤੇ ਇੱਕ ਸਾਹਿਤਕਾਰ ਵੀ ਨੇ, ਨਾਵਲਕਾਰ ਵੀ ਨੇ। ਹੁਣ ਇਹ ਤਜਰਬੇ ਜੋ ਤੁਸੀਂ ਸਾਂਝੇ ਕਰੋਗੇ ਉਸ ਦੇ ਨਾਲ ਤੁਹਾਨੂੰ ਕਿਵੇਂ ਲੱਗਦਾ ਕਿ ਕਿਹੋ ਜਿਹੀ ਕਿਰਤ ਜਿਹੜੀ ਆ ਪਾਠਕਾਂ ਨੂੰ ਪੰਜਾਬੀ ਜਿਹੜਾ ਸਾਹਿਤ ਹੈ ਉਸ ਨੂੰ ਦਿੱਤੀ ਜਾਊਗੀ?
ਦੇਖੋ ਮੇਰੇ ਕੋਲ ਐਕਸਪੀਰੀਅੰਸ ਜਿਹੜਾ ਹੈ ਨਾ ਮਿਲਿਆ, ਮੈਨੂੰ ਤਜਰਬੇ ਮਿਲੇ ਹੈ ਜੀ, ਉਹਨਾਂ 'ਚ ਮੈਨੂੰ ਇੰਨੀ ਚੀਜ਼ ਉੱਠਦੀ ਹੈ ਅੰਦਰੋਂ, ਪਰ ਮੇਰੇ ਕੋਲ ਕਮੀ ਹੈ, ਮੇਰੇ ਕੋਲ ਕਲਮ ਨਹੀਂ ਹੈ ਜੀ, ਉਹ ਕਲਮ ਮਿੱਤਰ ਸਨਮੀਤ ਕੋਲ ਹੈ। ਬਿਲਕੁਲ, ਇਹਦੀ ਜਦ ਜੁਗਲਬੰਦੀ ਹੋਣੀ ਹੈ, ਮੈਂ ਸਮਝਦਾ ਜਿਹੜਾ ਸੰਘਰਸ਼ ਆਰੰਭਿਆ ਮਿੱਤਰ ਸਨਮੀਤ ਨੇ, ਉਹ ਲੋਜੀਕਲ ਕੰਕਲੂਜਨ 'ਤੇ ਪਹੁੰਚੂਗਾ, ਉਹ ਅਸਰ ਲਿਆਊਗਾ। ਮੈਂ ਅਹਿਸਾਸ ਕਰਦਾ ਕਿ ਜੋ ਵੀ ਹੁਣ ਮਿੱਤਰ ਸਨਮੀਤ ਆਪਣੀ ਕਲਮ ਨਾਲ ਨਵਾਂ ਲਿਖਣਗੇ, ਉਹ ਅੱਜ ਦੇ ਯੁੱਗ ਵਿੱਚ ਇੱਕ ਨਵੀਂ ਦਿਸ਼ਾ ਅਤੇ ਨਵੀਂ ਲੋਕਾਂ ਨੂੰ ਉਮੀਦ ਲੈ ਰਹੇ।